सत श्रीकाल एवरीबडी, वेलकम बैक टू माई ब्लॉग। तो गाइज़ मैं उम्मीद है सारे बहुत घेंट होंगे। तो गाइज़ अज के ब्लॉग भी तुम्हें बहुत ही घेंट चीज़ दिखानी है। तो अज मैं बई उन्होंने मिलया सीगा, तो बई उन्होंने गल काफ़ी टाइम तो चलती सी, तो बई उन्होंने को अज टाइम लग्या। तो अज मैं थोड़ा दिखाऊँगा फोर्ड मस्टैंग जी टी फुली लोडेड विद एक्सेसरीज वाली, वो घेंट बनाई हुई है बई उन्होंने। तो मैं उम्मीद है तुम्हें मेरा अज का ब्लॉग बहुत ही घेंट लगेगा। पूरा ब्लॉग एंड तक जरूर देखियो। तो आज फिर आप अपना नवा ब्लॉग शुरू करते हैं। सो गाइस अज आप बना लगे वीडियो जो कि आप दसिया फोर्ड मस्टैंग जी टी की बना रहे हैं, ठीक है। तो बई उन्होंने गल करा तो थोड़े जे प्राइवेसी परपज करके बई उन्होंने मैं नहीं फेस रिवील कर सकता बई उन्होंने, ठीक है। बाकी थोनों कार दिखाने हैं तो बई उन्होंने गलबात करके थोनों जो जो बई उन्होंने एड ऑन कराया एक फोर्ड जी टी मस्टैंग है ना, थोनों सारी चीज़ा दिखाऊंगे तो कराने थोनों। होर बई जी ठीक ठाक हो? तो ब्रदर मैं दसो भी थोड़े दिल च किमें आया भी यार अज हूँ आप फोर्ड जी टी लईए मस्टैंग लईए, है ना, क्योंकि पहले तो अकॉर्ड होंगी सी, है ना। दसो मैं कुछ भी अपना आपका काम आ। ओके ये मैं रखी है भी सैंपल लोगों लिए, ठीक है, भी आप ही सब कुछ करीदा। ओके बॉडी किट डीकल, ओके सिरेमिक कोटिंग, ठीक है, लाइटिंग ठीक है। तो बाद चो मैं बई का इंस्टाग्राम से नंबर भी पावगा, जो बंद किसी भी लोड हुई है ना तो बई ना कॉन्टैक्ट भी कर लियो। तो ब्रदर ये मॉडल केड़ा है अपना गड्डी का? वैसे ये हैगी 2019 जी टी मस्टैंग जी टी। ओके 2019 मस्टैंग जी टी, ठीक है। तो ये एड ऑन की कराया है तुम, वह दसो। एड ऑन भी ओके स्टार्टिंग तो आने आप, है ना, फ्रंट तो आने। फ्रंट बंपर शेल्बी जी टी 500 का, फ्रंट बंपर शेल्बी जी टी 500। ओके एंड जी टी 500 फ्रंट लिप। ओके फ्रंट लिप हो गया गाइस, जिन्होंने नहीं पता फ्रंट लिप इन्हें कहा जाता है, थले वधिया लुक एनहांस करता है। तो होर ब्रदर एंड आ हो गया लाइटिंग ट्रेंड्स फ्लो सीरीज हेडलाइट। ओके फ्लो सीरीज हेडलाइट्स तुम देख सकते हो, ये कलर चेंज कर दिया। हां जी ये कलर चेंज कर दिया, ठीक है ठीक है। होर एंड हुड स्टॉक आ, ये पर कार्बन फाइबर च रैप कीती है। ओके कर दो फाइबर है रोश वेंट्स, रोश वेंट्स ए। ओके मतलब इंजन हवा हवा आणो, ठीक है ठीक है। और बाकी फेंडर अपने शेल्बी जीटी 350 वाले। ओके फेंडर भी चेंज होए ने गड्डी दे, फेंडर जीटी 350 वाले, ठीक है। तो गाइज तुम देख सकते हो मतलब जी टी 350 के फेंडरस ने, है ना, उन्होंने लुक होर एनहेंस करती गड्डी की, तुम चेक कर सकते हो। तो होर ब्रदर होर दसो तीन गड्डिया कंबाइन कर, आ जी टी 500, ओके जी टी 350, जी टी 350 है, जी टी है, जी टी है ना, मतलब सारी चीजा अपग्रेडेड ने इस च, है ना। ओके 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 होर होर आप जी टी 500 साइड स्कर्ट्स लाइया। ओके गाइज इन्हों साइड स्कर्ट्स कहने हैं, बेसिकली थोड़ा जा नीवा हो जाता है गड्डी, है ना, तो लुक होर ज़्यादा चार चंद लग जाते हैं, लुक नू घेंट बन जाती है गड्डी। एंड ये ब्रेम्बो ब्रेक अपग्रेड। ओके दीज आर द ब्रेम्बो ब्रेक्स, तुम देख सकते हो ना, आ चेक करो। होर 6-speed लग नट्स स्पाइक। ते ब्रो मैनू लग नट्स बारे दसो, ये बेसिकली किस परपज लई हुंदे ने? एक तो है सेफ्टी। ओके ओके भी नेड़े कोई आंदा नहीं गड्डी लेके, है ना, अजकल टायर बहुत चोरी होंगे, यस सेफ्टी छेती खोलते नहीं, इसकी स्पेशल की होंगी है। ओके ये 3-piece है, 3 पीस लाने पैने फिर व्हील पहुंचूगा। अच्छा ठीक है ठीक है। ओके होर की होर दसो ब्रो? कायोटे साइड डीकल। ओके तुसी ये देख सकते हो इन की कहंदे कायोटे साइड, कायोटे साइड डीकल। ओके ओके बड़ा ही घेंट लग रहा है ना, लुक पूरी एनहांस करती है। ये इंजन नु कायोटे इंजन कहंदे आ, जड़ा इहदा मस्टैंग दा इंजन है, इंजन ओके तां ही कायोटे बैठ, ठीक है ठीक है ब्रो। एंड आपां पिछे लूवर लाया, लूवर इन लूवर कहंदे आ, ठीक है। एंड आ हैगा जीटी 500 ट्रैक पैक विंग। वाह जी वाह, ये गाइस किसी को नहीं पता होगा, मैनू भी नहीं सी पता क्योंकि नाम बड़े कॉम्प्लिकेटेड ने। जीटी 500 ट्रैक पैक विंग, ट्रैक पैक विंग। ओके तुसी देख सकते हो ना, असली कार्बन फाइबर। ओके दिस इज कार्बन फाइबर, ठीक है ठीक है। और आ हो गई अपने कोले यूरो स्पेक टेल लाइट्स, यूरो स्पेक टेल लाइट्स। ओके ये भी कलर चेंज कर दी है यार, ये टर्न सिग्नल इहदा येलो हुंदा, यस रेड हुंदियां। ओके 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 ठीक है ठीक है। ये हुंदियां यूरो कारां च, यूरो कार्स। ओके होर एंड अपा लाया स्ट्रीट एरो
रेयर डिफ्यूजर, ਇਹਨੂੰ ਸਟਰੀਟ ਐਰੋ ਰੇਅਰ ਡਿਫਿਊਜ਼ਰ ਕਹਿੰਦੇ ਆ। ਠੀਕ ਹੈ, ਇਹ ਬੇਸਿਕਲੀ ਇਹ ਵੀ ਲੁਕਸ ਐਨਹਾਂਸ ਕਰਨ ਦੇ ਹੁੰਦਾ ਜਾਂ ਹੋਰ ਲੁਕਸ ਐਂਡ ਹੈਂਡਲਿੰਗ। ਹੈਂਡਲਿੰਗ ਓਕੇ, ਕਿਉਂਕਿ ਪਿੱਛੇ ਜਿਹੜੀ ਹਵਾ ਹੁੰਦੀ ਆ ਹਾਂਜੀ ਹਾਂਜੀ ਉਹਨਾਂ ਇਹ ਬਾਲੀ ਨਹੀਂ ਉੱਪਰ ਨੂੰ ਜਾਂਦੀ। ਓਕੇ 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 ਠੀਕ ਹੈ, ਲਿਫਟ ਹੋਣ ਦਾ। ਠੀਕ ਹੈ, ਤੇ ਇੱਕ ਮੈਨੂੰ ਜਿਹੜੀ ਬਾਲੀ ਘੈਂਟ ਗੱਲ ਲੱਗੀ ਉਹ ਤੁਸੀਂ ਦਿਖਾਇਓ ਜਿਹੜੇ ਥੱਲੇ ਆ। ਆ ਚੈੱਕ ਕਰੋ ਗਾਇਸ, ਤੁਸੀਂ ਦੇਖ ਸਕਦੇ ਹੋ ਨੀਚੇ ਹਾਰਟ ਹੈ ਜਿਹੜਾ, ਹਨਾ ਇਹਨੂੰ ਕੀ ਕਹਿੰਦੇ ਬਾਈ? ਇਹਨੂੰ ਕਹਿੰਦੇ ਸੂਰੀਕਾਵਾ। ਸੂਰੀਕਾਵਾ ਓਕੇ, ਇਹ ਵੀ ਲੁੱਕ ਐਨਹਾਂਸ ਕਰਨ ਹੁੰਦਾ ਹੈ ਨਾ। ਇਹ ਗਲੋ ਇਨ ਦਾ ਡਾਰਕ ਡੈਵਿਲ ਈਅਰਸ ਲੱਗਿਆ ਹਾਰਟ ਆ। ਠੀਕ ਹੈ, ਇਹ ਸੂਰੀਕਾਵਾ ਮੋਸਟਲੀ ਜਾਪਾਨੀਜ਼ ਕਲਾਸ ਦੇ ਹੁੰਦਾ। ਯੈਸ ਯੈਸ ਯੈਸ, ਇਹਨੂੰ ਟ੍ਰੇਨ ਹੈਂਡਲ ਨਹੀਂ ਹੁੰਦੇ, ਹਾਂਜੀ ਟ੍ਰੇਨ 'ਚ ਜਿਹੜੇ ਫੜਦੇ ਹੁੰਦੇ, ਹਾਂ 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 ਹਾਂ, ਜਾਪਾਨੀਜ਼ 'ਚ ਸੂਰੀਕਾਵਾ ਕਹਿੰਦੇ ਆ। ਓਕੇ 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 ਓਕੇ, ਤੇ ਇੱਕ ਚੀਜ਼ ਆਪਾਂ ਉਹ ਵੀ ਚਲੋ ਦਿਖਾਏ ਦਿੰਦੇ ਹਾਂ ਹੁਣ ਆਪਣੇ ਵਿਊਅਰਸ ਨੂੰ। ਠੀਕ ਹੈ, ਇਹ ਤੁਸੀਂ ਗਾਇਸ ਨੰਬਰ ਪਲੇਟ ਦੇਖੋ ਅਮਨ ਬਾਈ ਜੀ ਦੀ, ਤੇ ਹੁਣ ਚੈੱਕ ਕਰਿਓ, ਲੈ ਦਿਖ ਰਹੀ ਹੈ ਤੁਹਾਨੂੰ ਨੰਬਰ ਪਲੇਟ? ਨਹੀਂ ਦਿਖ ਰਹੀ, ਦਿਸ ਇਜ਼ ਦਾ ਥਿੰਗ। ਇਹਨੂੰ ਕੀ ਕਹਿੰਦੇ ਬਾਈ ਇਹ ਵੀ ਦੱਸ ਦਿਓ। ਗੋਸ਼ਟ ਪਲੇਟ। ਗੋਸ਼ਟ ਪਲੇਟ ਹੈ ਇਹ, ਤੁਸੀਂ ਨੰਬਰ ਲੁਕੋ ਸਕਦੇ ਹੋ ਆਪਣਾ, ਬਟ ਦਿਸ ਇਜ਼ ਇਲੀਗਲ, ਪਰ ਆਪਾਂ ਤਾਂ ਵੀ ਤੁਹਾਨੂੰ ਦਿਖਾ ਦਿਆ, ਘੈਂਟ ਬਣਾਈ ਹੋਈ ਹੈ ਬਾਈ ਨੇ, ਕੋਈ ਮੈਂ ਕਹਿੰਦਾ ਕੁਛ ਚੀਜ਼ ਛੱਡੀ ਨਹੀਂ ਹੈਗੀ, ਐਡੀ ਸਿਰੇ ਗੱਲਬਾਤ ਕਰਾਈ ਹੋਈ ਹੈ ਬਾਈ ਨੇ। ਬਾਈ ਬਹੁਤ ਘੈਂਟ ਬਣੀ ਹੋਈ ਹੈ, ਫੁੱਲੀ ਲੋਡਿਡ ਕਾਰ ਹੈ ਆਪਣੀ, ਸਹੀ ਹੈ ਬਰੋ। A few moments later. So guys, ਇਹ ਹੈਗਾ ਇੰਟੀਰੀਅਰ ਆਪਣੀ ਗੱਡੀ ਦਾ, ਬਾਈ ਨੇ ਪੂਰਾ ਇੰਟੀਰੀਅਰ ਵੀ ਫੁੱਲੀ ਲੋਡਡ ਕਰਾਇਆ ਹੋਇਆ, ਤੇ ਬਾਈ ਦੱਸੋ ਕੀ ਕੀ ਚੇਂਜਸ ਕਰਾਏ ਨੇ ਇੰਟੀਰੀਅਰ 'ਚ ਤੁਸੀਂ? ਹਾਂਜੀ ਵੀ, ਪਹਿਲਾਂ ਤਾਂ ਸਟਾਰ ਲਾਈਟ। ਓ ਸਟਾਰ ਲਾਈਟ, ਠੀਕ ਹੈ, ਪੂਰੀ ਰੋਲਸ ਰੋਇਸ ਵਾਲੀ ਫੀਲ ਆਇਆ। ਇਹਨੂੰ ਸਵੇਡ ਰੈਪ ਕੀਤਾ ਪਹਿਲਾਂ ਕੱਪੜਾ। ਓਕੇ, ਇਹ 'ਚ ਸ਼ੂਟਿੰਗ ਸਟਾਰ ਵੀ ਆ। ਠੀਕ ਹੈ, ਕਲਰ ਚੇਂਜ ਆ ਸ਼ੂਟਿੰਗ 'ਚ ਸਰ। ਓਕੇ, ਇਹ ਸਾਰੇ ਕਲਰ ਚੇਂਜ ਹੋ ਜਾਂਦੇ ਨੇ ਜਿਵੇਂ ਉਹ ਰੋਲਸ ਰੋਇਸ ਹੁੰਦੇ ਨੇ, ਹਨਾ? ਹਾਂਜੀ, ਠੀਕ ਹੈ। ਐਂਡ ਫਿਰ ਹੋ ਗਈ ਐਂਬੀਐਂਟ ਲਾਈਟਿੰਗ। ਓਕੇ, ਸੋ ਗਾਇਜ਼ ਇਹਨਾਂ ਨੂੰ ਐਂਬੀਐਂਟ ਲਾਈਟਿੰਗ ਕਹਿੰਦੇ, ਮੇ ਬੀ ਤੁਹਾਨੂੰ ਸ਼ਾਇਦ ਘੱਟ ਦਿਖ ਰਹੀ ਹੋਵੇ ਕਿਉਂਕਿ ਹੁਣ ਆਪਣਾ ਦਿਨ 'ਚ ਆਪਾਂ ਬਣਾਉਂਦੇ ਪਏ ਹਾਂ, ਬਟ ਦੀਜ਼ ਆਰ ਦਾ ਐਂਬੀਐਂਟ ਲਾਈਟਿੰਗ। ਹੋਰ ਬ੍ਰਦਰ? ਹੋਰ ਬਾਕੀ ਆ, ਹਾਂ ਸਿਲਵਰ ਹੁੰਦਾ, ਹਾਂ ਰੈਪ ਕੀਤਾ ਆਪ। ਓਕੇ, ਇਹ ਵੀ ਰੈਪ ਕੀਤਾ ਤੁਸੀਂ ਰੈੱਡ 'ਚ, ਹੈ ਨਾ? ਹਾਂਜੀ, ਠੀਕ ਹੈ। ਐਂਡ ਗੱਡੀ ਇਹ ਆਟੋਮੈਟਿਕ ਆ, ਆਪਾਂ ਮੈਨੂਅਲ ਗੇਅਰ ਚੇਂਜ ਕੀਤਾ ਸਾਰਾ। ਓਕੇ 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 ਓਕੇ, ਆ ਕਾਰਬਨ ਫਾਈਬਰ ਪੈਡਲ ਸ਼ਿਫਟਰ। ਠੀਕ ਹੈ, ਬਾਕੀ ਸਟਾਕ ਇਹ 'ਚ ਪਹਿਲਾਂ ਹੀ ਆਉਂਦਾ ਡਿਜੀਟਲ ਡੈਸ਼। ਇਹ ਤੁਸੀਂ ਲਾਈਟ ਚੈੱਕ ਕਰ ਸਕਦੇ ਹੋ, ਇਹ ਬ੍ਰਦਰ ਆਪਾਂ ਫੋਨ ਦੀ ਐਪਲੀਕੇਸ਼ਨ ਦੇ ਨਾਲ ਚੇਂਜ ਕਰ ਸਕਦੇ ਹਾਂ ਲਾਈਟ। ਠੀਕ ਹੈ ਠੀਕ ਹੈ, ਇਹ ਕਿਸੇ ਵੀ ਗੱਡੀ 'ਚ ਲੱਗ ਜਾਂਦੀ ਹੈ, ਹੈ ਨਾ? ਮਰਜ਼ੀ ਗੱਡੀ। ਠੀਕ ਹੈ, ਤੇ ਗਾਇਜ਼ ਹੁਣ ਅਗਲੇ ਵਾਲੀ ਚੀਜ਼ ਮੇਰੀ ਗੱਡੀ 'ਚ ਵੀ ਤੁਸੀਂ ਦੇਖੋਗੇ, ਬਾਈ ਤੋਂ ਹੀ ਲਵਾਉਣੀ ਹੈ ਆਪਾਂ, ਤੇ ਬਾਈ ਨੇ ਸਿਰੇ ਚੀਜ਼ ਕਰਕੇ ਦੇਣੀ ਹੈ, ਇੰਨਾ ਭਰੋਸਾ ਆਪਾਂ ਨੂੰ ਪੂਰਾ। ਤੇ ਬਾਈ ਮੈਨੂੰ ਇਹ ਦੱਸੋ, ਹੋਰ ਜਿਹੜੀ ਤੁਸੀਂ ਇੱਕ ਹੋਰ ਲਾਈਟ ਦੀ ਗੱਲ ਕਰਦੇ ਸੀ, ਉਹ ਕਿਹੜੀ ਸੀਗੀ? ਥੱਲੇ ਵੀ ਲਵਾਈ ਹੋਈ ਹੈ ਲਾਈਟ? ਫੁੱਟ ਲਾਈਟ? ਹਾਂ ਹਾਂ ਹਾਂ, ਫੁੱਟ ਲਾਈਟ ਇਹ 'ਚ ਰਾਤ ਨੂੰ ਦਿਸੂਗੀ। ਓਕੇ, ਐਟ ਪ੍ਰੈਜ਼ੈਂਟ ਨਹੀਂ ਦਿਖ ਸਕਦੀ, ਹੈ ਨਾ? ਹਾਂਜੀ, ਬਾਕੀ ਮੈਟ ਕਸਟਮ ਮੈਟ ਹੁੰਦੇ ਆ। ਓਕੇ, ਕਸਟਮ ਮੈਟਸ ਹੋ ਗਏ, ਠੀਕ ਹੈ। ਇਹ ਵੀ ਤੁਸੀਂ ਯੂ ਕਰਦੇ ਹੋ ਕਮਾਂਡ? ਇਹ ਵੀ ਆਪ ਹੀ। ਹਾਂਜੀ। ਓਕੇ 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 ਓਕੇ, ਠੀਕ ਹੈ ਬ੍ਰਦਰ। ਤੇ ਇਹ ਕਿਸ ਪਰਪਸ ਲਈ? ਵੈਸੇ ਸੇਫਟੀ ਲਈ। ਇਹ ਸਹੀ ਸੂਰੀਕਾਵਾ ਜਿਹੜਾ ਪਿੱਛੇ ਲੱਗਾ। ਅੱਛਾ, ਜਿਹੜਾ ਉਹ ਹਾਰਟ ਦੇਖ ਰਹੇ ਸੀ ਆਪਾਂ, ਹੈ ਨਾ? ਅੱਜ ਵੀ ਟ੍ਰੇਨਾਂ 'ਚ ਲੱਗੇ ਹੁੰਦੇ ਹੈਂਡਲ, ਹਾਂ ਹਾਂ ਹਾਂ, ਉਹ ਚੀਜ਼ ਆ ਇਹ। ਓਕੇ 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 ਓਕੇ, ਇਹ ਮੋਸਟਲੀ ਜਾਪਾਨੀਜ਼ ਕਾਰ ਮੇਰੇ ਕੋਲ ਕੋਡ ਹੁੰਦੀ ਸੀਗੀ। ਹਾਂਜੀ ਹਾਂਜੀ, ਇਹ ਉੱਤੋਂ ਹੀ ਟ੍ਰਾਂਸਫਰ ਹੋਇਆ ਹੈ। ਓਕੇ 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 ਓਕੇ, ਸਹੀ ਹੈ ਸਹੀ ਹੈ। ਤੇ ਬ੍ਰਦਰ ਮੈਨੂੰ ਇੱਕ ਗੱਲ ਦੱਸੋ, ਹੁਣ ਆਪਣਾ ਖਰਚਾ ਕਿੰਨਾ ਆ ਗਿਆ? ਠੀਕ ਹੈ, ਪਹਿਲਾਂ ਤਾਂ ਆਪਾਂ ਗੱਡੀ ਦਾ ਆਪਾਂ ਖਰਚਾ ਪੁੱਛਦੇ ਹਾਂ ਤੁਹਾਡੇ ਤੇ, ਵੀ ਤੁਸੀਂ ਕਿੰਨੇ ਦੀ ਲੱਤੀ ਸੀਗੀ? ਠੀਕ ਹੈ, ਆਈ ਨੋ ਕਿ ਬਾਲੀ ਉਹ ਮਤਲਬ ਸੀਰੇ ਚੀਜ਼ ਹੈ ਨਾ, ਪਰ ਤੁਸੀਂ ਦੱਸੋ ਮਾੜਾ ਮੋਟਾ। ਓਕੇ, ਗੱਡੀ ਆਪਾਂ ਨੂੰ ਪੈ ਗਈ, ਇਹਦੀ ਐਮ ਐਸ ਆਰ ਪੀ ਸੀਗੀ 49। ਐਮ ਐਸ ਆਰ ਪੀ 49? 49,000। 49,000, ਓਕੇ। ਐਂਡ ਦੈਨ ਸਾਰਾ ਸਪਾ ਪੂ ਕੇ, ਅੱਜ ਕੱਲ ਇੰਟਰਸਟ ਬਹੁਤ ਆ। ਹਾਂ, ਇੰਟਰਸਟ ਬੜਾ ਬਹੁਤ ਆ। 7.5% ਤੇ ਮਿਲੀ। 7.5% ਤੇ ਮਿਲੀ, ਓਕੇ। ਤੇ ਕੰਪਲੀਟ ਕਿੰਨੇ ਦੀ ਪਈ ਜੇ ਤੁਹਾਨੂੰ ਸਾਰੀ ਕੀ ਲਾਲੋ? ਵਿਦਆਊਟ ਅਸੈਸਰੀ ਦੱਸਿਓ ਪਹਿਲਾਂ। 65,000 ਦੀ ਪਈ ਤੁਹਾਨੂੰ ਵਿਦਆਊਟ ਅਸੈਸਰੀਜ਼। ਠੀਕ ਹੈ ਠੀਕ ਹੈ, ਓਕੇ। ਤੇ ਬਾਅਦ ਚ ਜਦ ਤੁਸੀਂ ਅਸੈਸਰੀਜ਼ ਐਡ ਆਨ ਕਰਦੇ ਰਹੇ, ਫਿਰ ਹੁਣ ਤੱਕ ਕਿਤੇ ਤੱਕ ਕਹਾਣੀ ਪਹੁੰਚ ਗਈ ਹੈ? ਦੱਸੋ। ਥੋੜੀ ਜਿਹੀ ਮਹਿੰਗੀ ਪ੍ਰੀਮੀਅਮ ਮਾਡਲ ਆ। ਓਕੇ, ਡਿਜੀਟਲ ਡੈਸ਼ ਹੈ ਚ, ਵੱਡੀ ਸਕਰੀਨ ਹੈ ਚ। ਯੈਸ, ਨਹੀਂ ਤਾਂ ਮੋਸਟਲੀ ਛੋਟੀ ਸਕਰੀਨ ਵਾਲੇ ਹੁੰਦੀਆਂ। ਯੈਸ ਯੈਸ, ਦੂਜਾ ਡੈਸ਼ ਹੁੰਦਾ। ਯੈਸ ਯੈਸ, ਐਂਡ ਅਕਸੈਸਰੀਜ਼ ਜੇ ਲਾਈਏ 3,000 ਵੀਲ ਦੇ ਲਾ ਲਓ। ਓਕੇ, 3,000 ਵੀਲ ਦੇ ਹੋ ਗਏ। 3,000 ਵੀਲ ਦੇ। ਯੈਸ, 1500 ਫਰੰਟ ਬੰਪਰ। 1500 ਫਰੰਟ ਬੰਪਰ,
ਪੇਂਟ ਵੀ ਕਰਾਇਆ 500 ਦਾ ਲਾ ਲਓ ਓਕੇ ਐਂਡ 1200 ਸਾਈਡ ਫੈਂਡਰ 1200 ਦੇ ਸਾਈਡ ਫੈਂਡਰ ਹੈ ਹਾਂਜੀ ਠੀਕ ਹੈ ਸਟਾਰਲਾਈਟ ਚਲ ਆਪਾਂ ਆਪ ਲਈ ਆ ਓਕੇ ਪਰ ਇਹ 800 ਤੋਂ ਸ਼ੁਰੂ ਹੁੰਦੀ ਆ ਠੀਕ ਹੈ ਪਰ ਇਹਦੇ ਚ ਮਿਹਨਤ ਵੀ ਤਾਂ ਹੈਗੀ ਨਾ ਮਿਹਨਤ ਮਿਹਨਤ ਵਾਲੀ ਹੈ ਯਾਰ ਉਹਦਾ ਸਾਨੂੰ ਪਤਾ ਵੀ ਆਪਾਂ ਦੇਖਿਆ ਮੈਂ ਵੀ ਸਪਾਈਡਰ ਹੁੰਦਾ ਇੱਕ ਤਰ੍ਹਾਂ ਦਾ ਹਾਂਜੀ ਠੀਕ ਹੈ ਹਲੇ ਵੀ ਸੈਟੀਸਫਾਈ ਹੋ ਜਾਂ ਹਲੇ ਹੈ ਕੋਈ ਪਿਛਲਾ ਟਾਇਰ ਵੱਡਾ ਪਾਉਣਾ ਅਰੇ ਪਿਛਲਾ ਟਾਇਰ ਵੱਡਾ ਪਾਉਣਾ ਸੋ ਗਾਇਸ ਜਿਹੜਾ ਬੰਦਾ ਸ਼ੌਂਕੀ ਹੁੰਦਾ ਹੈ ਹਨਾ ਉਹ ਉਹਦੇ ਨਾਲ ਚੱਲਦਾ ਹੀ ਰਹਿੰਦਾ ਪ੍ਰੋਸੀਜਰ ਮਤਲਬ ਵੀ ਕਹਿ ਦਈਏ ਹਨਾ ਵੀ ਆਹ ਚੀਜ਼ ਬੰਦ ਨਹੀਂ ਹੁੰਦੀ ਹੈਗੀ ਹਜੇ ਇੱਧਰ ਪੱਟਿਆ ਵਾਪਸ ਆਉਣਾ ਆਹ ਵੀ ਆ ਬਾਈ ਹੁਣੇ ਹਲੇ ਚੱਲਦਾ ਪਿਆ ਥੋੜਾ ਜਿਹਾ ਕਰਦੇ ਪਏ ਨੇ ਕੰਸਟਰਕਸ਼ਨ ਹੈ ਇਹ ਬਟ ਇੱਕ ਸਿਫਤ ਹੈ ਬਾਈ ਦੀ ਬਾਈ ਜੋ ਵੀ ਕਰਦਾ ਹੈ ਸਭ ਕੁਛ ਆਪਣੇ ਆਪ ਹੀ ਕਰਦਾ ਹੈ ਹਨਾ ਮਤਲਬ ਬਾਈ ਪੂਰਾ ਘੈਂਟ ਚੀਜ਼ ਕਰਦਾ ਬਾਕੀ ਤੁਹਾਨੂੰ ਮੈਂ ਬਾਈ ਦਾ ਨੰਬਰ ਦਵਾਂਗਾ ਹਨਾ ਨੰਬਰ 'ਤੇ ਕੰਟੈਕਟ ਵੀ ਕਰ ਲਿਓ ਅਤੇ ਇੰਸਟਾਗ੍ਰਾਮ 'ਤੇ ਵੀ ਕਰਿਓ ਬਾਈ ਨੂੰ ਕੰਟੈਕਟ ਜੇ ਕੋਈ ਬੰਦਾ ਬਰੈਂਪਟਨ 'ਚ ਸਰਵਿਸ ਲੈਣਾ ਚਾਹੁੰਦਾ ਹੈ ਠੀਕ ਹੈ ਅਤੇ ਬਾਈ ਕਹਿ ਦਈਏ ਮੈਨੂੰ ਕੁਦਰਤੀ ਮਿਲ ਗਏ ਸੀ ਬਾਈ ਨਾਲ ਗੱਲਬਾਤ ਕੀਤੀ ਬਾਹਲਾ ਹੀ ਘੈਂਟ ਬਾਈ ਹੈ ਠੀਕ ਹੈ ਕਰਿਓ ਕੰਟੈਕਟ ਅਤੇ ਹੁਣ ਮੈਂ ਤੁਹਾਨੂੰ ਸੁਣਾਉਂਦਾ ਆਵਾਜ਼ ਗੱਡੀ ਦੀ ਠੀਕ ਹੈ ਮੱਚ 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 ਲੇਟਰ ਸੋ ਗਾਇਜ਼ ਹੁਣ ਮੈਂ ਤੁਹਾਨੂੰ ਸੁਣਾਉਂਦਾ ਇਹਦੀ ਆਵਾਜ਼ ਜਿਵੇਂ ਕਿ ਮੈਂ ਤੁਹਾਨੂੰ ਆਵਾਜ਼ ਸੁਣਾਈ ਆ ਆਵਾਜ਼ ਤਾਂ ਬਾਈ ਨੇ ਬਾਹਲੀ ਉਸੀ ਕਰਾਈ ਹੋਈ ਹੈ ਐਗਜ਼ੌਸਟ ਵੀ ਚੇਂਜ ਹੈ ਬਾਈ ਹੈ ਨਾ ਫੁੱਲ ਓਕੇ ਫੁੱਲ ਕੈਟਬੈਕ ਐਗਜ਼ੌਸਟ ਐਂਡ MBRP ਕਿਉਂਕਿ ਮੈਨੂੰ ਥੋੜ੍ਹੇ ਨਾਮ ਕੰਪਲੀਕੇਟਡ ਲੱਗ ਰਹੇ ਨੇ ਹੁੱਡ ਖੋਲ੍ਹ ਕੇ ਦਾਨੇ ਤੁਹਾਨੂੰ ਇਹਦਾ ਚੈੱਕ ਕਰੋ ਬਾਈ ਨੇ ਕਰਾਏ ਇਹਦੇ 'ਚ ਵੀ ਥੋੜ੍ਹੇ ਚੇਂਜਿਸ ਕੀ ਕਰਾਏ ਨੇ ਵੀਰ ਹਾਂਜੀ ਇੱਕ ਤਾਂ GT350 ਕੋਲਡ ਏਅਰ ਇਨਟੇਕ ਓਕੇ GT350 ਕੋਲਡ ਏਅਰ ਇਨਟੇਕ ਹਾਂਜੀ ਓਕੇ ਐਂਡ ਇਹਦੇ ਲੱਗੀ ਆ ਵੱਡੀ ਥਰੋਟਲ ਬਾਡੀ ਓਕੇ ਥਰੋਟਲ ਬਾਡੀ ਵੱਡੀ ਲਵਾਈ ਆ ਇਹਨੂੰ ਥਰੋਟਲ ਬਾਡੀ ਕਹਿੰਦੇ ਆ ਠੀਕ ਹੈ ਤੇ ਇਹਦਾ ਪਰਪਸ ਕੀ ਹੈ ਯਾਰ ਇਹਦਾ ਗੱਡੀ ਹੈਗੀ ਟਿਊਨਡ ਓਕੇ ਇਹ ਬਣਾਉਂਦੀ ਆ 550 ਹਾਰਸ ਪਾਵਰ ਹਾਂ ਹਾਂ ਉਹ ਨਾਰਮਲ ਹੁੰਦੀ ਆ 450 460 ਠੀਕ ਹੈ ਇਹ ਹੈਗੀ ਆ 550 ਓਕੇ ਐਂਡ ਇਹਦਾ ਫਾਇਦਾ ਹੁੰਦਾ ਵੀ ਇੰਜਨ ਨੂੰ ਹਵਾ ਜ਼ਿਆਦਾ ਜਾਵੇ ਓਕੇ ਐਂਡ ਥਰੋਟਲ ਬਾਡੀ ਇਹ ਵੀ ਵੱਡੀ ਆ ਵੀ ਹਵਾ ਪਾਸ ਥਰੂ ਛੇਤੀ ਹੋ ਜਾਵੇ ਠੀਕ ਹੈ ਮਤਲਬ ਕੂਲ ਡਾਊਨ ਰਹੇ ਇੰਜਨ ਹਾਂ ਠੀਕ ਹੈ ਓਕੇ ਪਾਵਰ ਮੋਸਟਲੀ ਹਵਾ ਤੇ ਹੀ ਹੁੰਦੀ ਆ ਯੈਸ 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 ਜਿੰਨੀ ਜ਼ਿਆਦਾ ਹਵਾ ਜਾਊਗੀ ਉਨੀ ਫਾਸਟ ਹੋਊਗੀ ਠੀਕ ਹੈ ਠੀਕ ਹੈ ਠੀਕ ਹੈ ਤੇ ਬਾਕੀ ਮੈਂ ਇੱਕ ਗੱਲ ਤੇ ਬੜਾ ਇੰਪ੍ਰੈਸ ਹੈ ਬਾਈ ਨੇ ਹੁੱਡ ਵੀ ਪੂਰਾ ਇਹਨ ਚਮਕਾ ਕੇ ਰੱਖਿਆ ਹੋਇਆ ਹੈ ਤੁਸੀਂ ਦੇਖ ਸਕਦੇ ਹੋ ਗਾਇਸ ਵੀ ਜਿਨ੍ਹਾਂ ਨੂੰ ਮੰਨ ਲਓ ਕਹਿ ਦਈਏ ਹਨਾ ਵਹੀਕਲ ਦੇ ਨਾਲ ਪਿਆਰ ਹੈ ਹਨਾ ਅਤੇ ਉਹੀ ਕਰ ਸਕਦੇ ਹਾਂ ਇਹ ਕੰਮ ਬਾਕੀ ਬਾਈ ਨੇ ਪੂਰਾ ਚੱਕਵੀਂ ਚੀਜ਼ ਕਰਾਈ ਹੋਈ ਹੈ ਠੀਕ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ ਮੈਨੂੰ ਵੀ ਕਿਵੇਂ ਲੱਗੀ ਤੁਹਾਨੂੰ ਹਜੇ ਚੱਲ ਰਿਹਾ ਕੰਮ ਹਜੇ ਚੱਲਦਾ ਪਿਆ ਕੰਮ ਇਹ ਲਾਈਟਾਂ ਲਾਉਣੀਆਂ ਸਾਰੀ ਗੱਡੀ ਤੇ ਅੱਛਾ ਵੀ ਜਗਮਗ ਜਗਮਗ ਕਰੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸੋ ਗਾਇਜ਼ ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਅੱਜ ਦਾ ਵਲੌਗ ਬਹੁਤ ਹੀ ਘੈਂਟ ਲੱਗਿਆ ਹੋਣਾ ਬਾਕੀ ਬਾਈ ਨੇ ਕਹਿ ਦਈਏ ਮਸਟੈਂਗ ਦੇ ਨੈਕਸਟ ਲੈਵਲ ਚੀਜ਼ਾਂ ਕਰਾਈਆਂ ਹੋਈਆਂ ਨੇ ਅਤੇ ਪੂਰੀ ਅਸੈਸਰੀਜ਼ ਐਡ ਆਨ ਕਰਾਈਆਂ ਹੋਈਆਂ ਨੇ ਬਾਕੀ ਤੁਹਾਨੂੰ ਸਾਰੀ ਡਿਟੇਲ ਪਤਾ ਚੱਲ ਚੁੱਕੀ ਹੈ ਅਤੇ ਆਉਣ ਵਾਲੇ ਵਲੌਗ ਦੇ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਮੈਂ ਚੈਨਲ ਨੇਮ ਇਜ਼ ਕਿਰਨ ਨੇਸ਼ਨ ਅਤੇ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰਿਓ ਮੈਂ ਇੰਸਟਾਗ੍ਰਾਮ ਨੇਮ ਇਜ਼ ਕਿਰਨ ਦੀ ਪ੍ਰਾਈਵੇਟ ਵਲੌਗਸ ਓਕੇ ਪੀਸ ਆਊਟ